पाठ दो पार्क दी सैर। प्यारे बच्चों, हर रोज साडा वास्ता बहुत सारिया वस्तुआं नाल पैंदा है जिन्हां नूं असी झट ही पहचान जांदे हां। की तुहानूं पता है कि असी इन्हां वस्तुआं दी पछाण सिर्फ देख के ही नहीं करदे, सगों साडी चमड़ी, नक अते कन भी इस काम विच अपना योगदान पाउंदे हन। असी किसे वस्तु नूं छू के, सूंघ के जां उसकी आवाज सुन के भी पहचान सकते हाँ, भावे साडियां अखां बंद ही क्यों ना होन। आओ कुछ बच्चियां द्वारा पार्क की सैर दौरान किते अनुभवां नूं समझण की कोशिश करिए। इस तरह का ज्ञान सानू अपनियां ज्ञान इंद्रियां तो प्राप्त हुंदा है। किरण अज बहुत खुश सी क्योंकि वह जमात विच पहले स्थान ते रही सी। घर आके उसने बस्ता रखिया अते फटाफट अपने पिता जी कोल एक गल दसन लई गई। पिता जी बहुत खुश होए, उन्होंने किरण नूं शाबाश दिंदे होए उसका मोढ़ा थपथपाया। किरण नूं ये बहुत चंगा लग्या। किरण दे पिता ने उसकी मम्मी नूं आवाज दिती, आ देखो अपनी बेटी जमात विचों फस्ट आई है। किरण कल शरारता करन तो हट नहीं रही सी। इस तरह करदिया जद उसने अपने कपड़िया उत्ते चार डोल लई तां उसकी मम्मी ने खिज के झिड़क दिता सी। इस करके किरण अपनी मम्मी नाल गुस्से सी अते उस नाल बोल नहीं रही सी। जद मम्मी ने आके उसनू अपनी बुकल विच लैके प्यार नाल पलोसिया तां ओह अपना सारा गुस्सा भुल गई अते खुश हो गई। बच्चो, चंगे कम्मां ते तुहाडे माता पिता खुश हुंदे हन, पर तुहाडे गलती करन ते ही तुहानू झिड़कदे हन। उसने मम्मी नाल अगे तो इस तरह दीआं शरारतां ना करन दा वादा भी कीता जिन्हां नाल उसदा जां किसे होर दा नुकसान होवे। पिता जी ने दस्या कि गुस्सा अते खुशी साडियां भावनावां हन जिन्हां नूं साडा मन महसूस करदा है। प्रश्न एक, जदों कोई तुहाडी पिठ थापड़ के शाबाश दिंदा है तां तुहानूं किस तरह लगदा है? जदों कोई पिठ थापड़ के शाबाश दिंदा है तां सानूं बड़ा चंगा लगदा है। शाम नूं किरण अते उसदा वड्डा भरा राजू खेडण लई पार्क विच गए। उत्थे गेट दे लागे ही माली गिल्ली जमीन नूं पुट के क्यारियां बना रहा सी। ताजी पुट्टी मिट्टी विच्चों बड़ी भिन्नी भिन्नी महक आ रही सी। अगे गए तां बहार दी रुत होण करके बहुत फुल खिड़े होए सन। किरण ने राजू नूं गुलाब दे फुल्लां कोल ले जा के कहा, देख किन्नी सोहनी खुशबू आ रही है। राजू ने कहा, हाँ अच्छी है, पर उधर जो चिट्टे फुल खिड़े हन मैनूं उन्हां दी खुशबू बहुत वधिया लगदी है। प्रश्न दो, कोई चार चीजां दी सूची बनाओ जिन्हां दी खुशबू तुहानूं चंगी लगदी है। गुलाब दा फुल, पुट्टी मिट्टी दी भिन्नी भिन्नी महक, गर्म गर्म पकौड़े, अगरबत्ती दी खुशबू। जद ओह फुल्लां नूं सूंघन विच मगन सन तां राजू दे एक दोस्त ने पिछों आके उस दीआं अखां बंद कर दित्तियां। राजू ने उसके हथां नूं टोया अते तुरंत बोल उठिया, अर्शदीप। अर्श ने अखां तों हथ चुक ले अते कहन लगा, वाह बई वाह, मैनूं लगदा सी कि तैनूं पता ही नहीं लगना अते मैं तैनूं खूब खिजावांगा। राजू ने अगो कहा, यार तेरे हथ बड़े सख्त अते उंगलां मोटियां हन, तो मैनूं छून सार ही पता चल गया कि इह अर्श दे हथ ही हो सकदे हन। किरिया एक, एक बच्चा जमात वाल पेट करके बैठेगा, श्रेणी विच्चों कोई होर बच्चा पिछले पास्यों उस दियां अखां बंद करेगा, पहला बच्चा उस दे हत्थां, बाहां, कपड़ियां आदि नूं छू के पछाणन दी कोशिश करेगा। यह क्रिया वारी वारी होर बच्चा नाल दोहराई जाएगी। बच्चो, ये क्रिया तुसी अपनी जमात विच बाकी बच्चा नाल कर सकते हो। अर्श अज अपने कुत्ते नूं भी नाल लैके आया सी। उस तो डर के राजू पासे हो रहा सी। अर्श कहन लगा, तू इस तो डर ना, ये तैनू कुछ नहीं कहिंदा, मैं इस नूं साबन नाल नुहा के लियाया हाँ, देख इस दी जद किन्नी मुलायम है। अर्श दे कहन ते राजू उसकी पिठ उत्ते हाथ फेरन लगा। उसकी जद सचमुच ही बहुत मुलायम सी अते राजू नूं उस ते हाथ लगाउणा चंगा लग्या। राजू दे हाथ फेरदे रहन नाल कुत्ता उस वल देख के पूछ हिलाउण लगा। अर्श ने कहा, देखिया तू एवें ही डर रहा सी,
ਇਹ ਤੈਨੂੰ ਕਿੰਨੇ ਪਿਆਰ ਨਾਲ ਦੇਖ ਰਿਹਾ ਹੈ। ਰਾਜੂ ਨੂੰ ਯਾਦ ਆਇਆ ਕਿ ਆਪਣੇ ਘਰ ਜਦ ਉਹ ਵੱਛੀ ਨੂੰ ਪਿਆਰ ਨਾਲ ਛੂੰਹਦਾ ਹੈ ਤਾਂ ਉਹ ਵੀ ਉਸਦਾ ਹੱਥ ਚੱਟਣ ਲੱਗ ਜਾਂਦੀ ਹੈ। ਉਸਨੂੰ ਸਮਝ ਆ ਗਈ ਸੀ ਕਿ ਮਨੁੱਖਾਂ ਵਾਂਗ ਜਾਨਵਰ ਵੀ ਭਾਵਨਾਵਾਂ ਅਤੇ ਛੋਹ ਮਹਿਸੂਸ ਕਰਦੇ ਹਨ। ਇੰਨੇ ਵਿੱਚ ਪਾਰਕ ਦਾ ਮਾਲੀ ਉਹਨਾਂ ਕੋਲ ਆ ਗਿਆ ਅਤੇ ਉਸਨੇ ਅਰਸ਼ ਨੂੰ ਕਿਹਾ ਕਿ ਪਾਰਕ ਵਿੱਚ ਕੁੱਤਾ ਲੈ ਕੇ ਆਉਣ ਦੀ ਮਨਾਹੀ ਹੈ, ਤੁਸੀਂ ਇਸ ਨੂੰ ਬਾਹਰ ਲੈ ਜਾਓ। ਅਰਸ਼ ਨੂੰ ਉਸ ਵੇਲੇ ਉਸਦੀ ਗੱਲ ਬੁਰੀ ਤਾਂ ਲੱਗੀ ਪਰ ਬਾਅਦ ਵਿੱਚ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਵੀ ਹੋਇਆ। ਬੱਚਿਓ, ਪਾਰਕ ਵਿੱਚ ਜਾਨਵਰਾਂ ਦੇ ਜਾਣ ਦੀ ਮਨਾਹੀ ਹੁੰਦੀ ਹੈ ਕਿਉਂਕਿ ਇਸ ਨਾਲ ਪਾਰਕ ਦੀ ਖੂਬਸੂਰਤੀ ਖਰਾਬ ਹੋ ਸਕਦੀ ਹੈ। ਕਿਰਿਆ 2, ਮੇਜ਼ ਉੱਪਰ ਲੋਹਾ, ਲੱਕੜ, ਪਲਾਸਟਿਕ, ਰਬੜ, ਇੱਟ, ਪੱਥਰ, ਚੀਕਣੀ ਮਿੱਟੀ ਆਦਿ ਦੇ ਟੁਕੜੇ ਰੱਖੇ ਜਾਣ। ਵਿਦਿਆਰਥੀ ਆਪਣੀਆਂ ਅੱਖਾਂ ਬੰਦ ਕਰਕੇ ਵਾਰੀ ਵਾਰੀ ਇਹਨਾਂ ਨੂੰ ਛੂਹ ਕੇ ਪਛਾਣਨ ਦੀ ਕੋਸ਼ਿਸ਼ ਕਰਨਗੇ ਕਿ ਇਹ ਕਿਸ ਪਦਾਰਥ ਦੇ ਟੁਕੜੇ ਹਨ। ਬੱਚਿਓ, ਇਹ ਕਿਰਿਆ ਤੁਸੀਂ ਆਪਣੇ ਘਰ ਵਿੱਚ ਵੀ ਕਰ ਸਕਦੇ ਹੋ। ਕਿਰਨ ਦਾ ਖਿਆਲ ਭੁੱਲ ਕੇ ਰਾਜੂ ਅਤੇ ਅਰਸ਼ ਆਪਸ ਵਿੱਚ ਗੱਲਾਂ ਕਰਦੇ ਕਰਦੇ ਕੁਝ ਦੂਰ ਨਿਕਲ ਗਏ ਤਾਂ ਕਿਰਨ ਉਹਨਾਂ ਫੁੱਲਾਂ ਕੋਲ ਹੀ ਬਣੇ ਬੈਂਚ ਉੱਤੇ ਬੈਠ ਗਈ। ਉਸ ਬੈਂਚ ਤੇ ਇੱਕ ਹੋਰ ਆਦਮੀ ਵੀ ਬੈਠਾ ਸੀ। ਉਹ ਕਿਰਨ ਦੇ ਨੇੜੇ ਆ ਗਿਆ ਅਤੇ ਕਿਰਨ ਨੂੰ ਗੱਲਾਂ ਵਿੱਚ ਲਾਉਣ ਲੱਗਾ। ਉਹ ਉਸਨੂੰ ਪੁੱਛਣ ਲੱਗਾ ਕਿ ਉਹ ਕਿਹੜੀ ਜਮਾਤ ਵਿੱਚ ਪੜ੍ਹਦੀ ਹੈ, ਉਸਦਾ ਘਰ ਕਿੱਥੇ ਹੈ। ਉਸਨੇ ਕਿਰਨ ਨੂੰ ਇੱਕ ਟੌਫੀ ਵੀ ਦਿੱਤੀ। ਗੱਲਾਂ ਕਰਦੇ ਕਰਦੇ ਉਹ ਕਿਰਨ ਦੀ ਪਿੱਠ ਤੇ ਹੱਥ ਫੇਰਨ ਲੱਗਾ। ਕਿਰਨ ਨੂੰ ਉਸਦਾ ਇਸ ਤਰ੍ਹਾਂ ਛੂਹਣਾ ਬਹੁਤ ਪਰੇਸ਼ਾਨ ਕਰ ਉਹ ਉੱਥੋਂ ਦੌੜ ਕੇ ਰਾਜੂ ਹੋਰਾਂ ਪਾਸ ਚਲੀ ਗਈ ਅਤੇ ਉਹਨਾਂ ਨੂੰ ਦੱਸਣ ਲੱਗੀ ਕਿ ਬੈਂਚ ਉੱਤੇ ਕੋਈ ਬੁਰਾ ਆਦਮੀ ਬੈਠਾ ਹੈ। ਰਾਜੂ ਅਤੇ ਅਰਸ਼ ਬੈਂਚ ਵੱਲ ਗਏ ਤਾਂ ਉਹ ਆਦਮੀ ਉੱਥੋਂ ਜਾ ਚੁੱਕਾ ਸੀ। ਬੱਚਿਓ, ਜਦੋਂ ਕੋਈ ਵੀ ਤੁਹਾਨੂੰ ਇਸ ਤਰ੍ਹਾਂ ਛੂਹੇ ਜਾਂ ਗੱਲਬਾਤ ਕਰੇ ਜੋ ਤੁਹਾਨੂੰ ਠੀਕ ਨਾ ਲੱਗੇ ਅਤੇ ਪਰੇਸ਼ਾਨ ਕਰੇ ਤਾਂ ਉਸ ਵਿਅਕਤੀ ਤੋਂ ਪਾਸੇ ਹੋ ਜਾਓ। ਇਸ ਬਾਰੇ ਤੁਰੰਤ ਆਪਣੇ ਵੱਡਿਆਂ ਨੂੰ ਦੱਸੋ। ਫਿਰ ਉਹਨਾਂ ਨੇ ਪਾਰਕ ਦੀ ਇੱਕ ਨੁੱਕਰ ਵਿੱਚ ਪਏ ਵਾਟਰ ਕੂਲਰ ਤੋਂ ਠੰਡਾ ਠੰਡਾ ਪਾਣੀ ਪੀਤਾ। ਦਿਨ ਛਿਪ ਰਿਹਾ ਸੀ, ਉਹ ਘਰ ਮੁੜਨ ਲੱਗੇ। ਪਾਰਕ ਦੇ ਇੱਕ ਕੋਨੇ ਵਿੱਚ ਕੂੜੇ ਦਾ ਵੱਡਾ ਢੇਰ ਪਿਆ ਸੀ। ਇਸ ਵਿੱਚੋਂ ਬੜੀ ਬਦਬੂ ਆ ਰਹੀ ਸੀ। ਕਿਰਨ ਨੇ ਨੱਕ ਬੰਦ ਕਰ ਲਿਆ। ਰਾਜੂ ਕਹਿਣ ਲੱਗਾ, ਹੁਣੇ ਕਿੰਨੀ ਸੋਹਣੀ ਮਹਿਕ ਲੈਂਦੇ ਆਏ ਹਾਂ ਅਤੇ ਇੱਥੇ ਕਿੰਨੀ ਬਦਬੂ ਆ ਰਹੀ ਹੈ। ਇਹ ਕੂੜਾ ਹਰ ਰੋਜ਼ ਇੱਥੋਂ ਚੁੱਕਿਆ ਜਾਵੇ ਤਾਂ ਬਦਬੂ ਨਾ ਆਵੇ। ਜਦੋਂ ਇਹ ਕਈ ਦਿਨ ਇੱਥੇ ਪਿਆ ਰਹਿੰਦਾ ਹੈ ਤਾਂ ਇਹ ਗੱਲ ਸੜ ਕੇ ਮੁਸ਼ਕ ਮਾਰਨ ਲੱਗ ਪੈਂਦਾ ਹੈ। ਅਰਸ਼ ਨੇ ਕਿਹਾ, ਸਾਨੂੰ ਘੱਟ ਤੋਂ ਘੱਟ ਕੂੜਾ ਪੈਦਾ ਕਰਨਾ ਚਾਹੀਦਾ ਹੈ ਅਤੇ ਇਸ ਦੀ ਵੱਧ ਪੈਦਾਇਸ਼ ਲਈ ਜ਼ਿੰਮੇਵਾਰ ਵਸਤੂਆਂ ਜਿਵੇਂ ਪਾਲੀਥੀਨ ਦੇ ਲਿਫਾਫੇ ਆਦਿ ਦੀ ਵਰਤੋਂ ਘਟਾਉਣੀ ਚਾਹੀਦੀ ਹੈ। ਬੱਚਿਓ, ਇਸ ਤਰ੍ਹਾਂ ਦਾ ਕੂੜਾ ਅਕਸਰ ਹੀ ਕਈ ਬਿਮਾਰੀਆਂ ਦਾ ਕਾਰਨ ਬਣਦਾ ਹੈ, ਤਾਂ ਸਾਨੂੰ ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ ਹੈ ਅਤੇ ਕੂੜੇਦਾਨ ਦੀ ਵਰਤੋਂ ਕਰਨੀ ਚਾਹੀਦੀ ਹੈ। ਕਿਰਨ ਅਤੇ ਰਾਜੂ ਜਦ ਘਰ ਪੁੱਜੇ ਤਾਂ ਰਸੋਈ ਵਿੱਚੋਂ ਬੜੀ ਮਹਿਕ ਆ ਰਹੀ ਸੀ। ਉਹ ਦੋਵੇਂ ਸਿੱਧੇ ਰਸੋਈ ਵਿੱਚ ਚਲੇ ਗਏ। ਕਿਰਨ, ਮੰਮੀ ਜੀ ਕੀ ਬਣ ਰਿਹਾ ਹੈ? ਬੜੀ ਮਹਿਕ ਆ ਰਹੀ ਹੈ। ਮੰਮੀ, ਤੁਸੀਂ ਬੁੱਝੋ। ਰਾਜੂ, ਮਹਿਕ ਤੋਂ ਤਾਂ ਜਾਪਦਾ ਹੈ ਕਿ ਹਲਵਾ ਬਣ ਰਿਹਾ ਹੈ। ਮੰਮੀ, ਬਿਲਕੁਲ ਠੀਕ। ਕਿਰਨ, ਇਹ ਕੀ ਚੀਜ਼ ਹੈ? ਇਸ ਵਿੱਚੋਂ ਬੜੀ ਮਹਿਕ ਆ ਰਹੀ ਹੈ, ਪੁਦੀਨੇ ਦੀ ਗੁੱਟੀ ਚੁੱਕ ਕੇ। ਮੰਮੀ, ਇਹ ਪੁਦੀਨਾ ਹੈ, ਆਪਾਂ ਇਸ ਦੀ ਚਟਨੀ ਬਣਾਵਾਂਗੇ। ਰਾਜੂ, ਮੰਮੀ, ਖਾਣੇ ਦੀ ਮਹਿਕ ਨੇ ਤਾਂ ਭੁੱਖ ਹੋਰ ਵਧਾ ਦਿੱਤੀ ਹੈ, ਹੁਣ ਤੁਸੀਂ ਸਾਨੂੰ ਜਲਦੀ ਖਾਣਾ ਦਿਓ। ਮੰਮੀ, ਚਲੋ ਤੁਸੀਂ ਹੱਥ ਧੋਵੋ, ਮੈਂ ਹੁਣੇ ਖਾਣਾ ਲਗਾ ਦਿੰਦੀ ਹਾਂ। ਫਿਰ ਸਾਰੇ ਪਰਿਵਾਰ ਨੇ ਮਿਲ ਕੇ ਖਾਣੇ ਦੇ ਨਾਲ ਗਰਮਾ ਗਰਮ ਹਲਵਾ ਖਾਧਾ। ਯਾਦ ਰੱਖਣ ਯੋਗ ਗੱਲਾਂ, ਸਾਨੂੰ ਅਜਿਹੀਆਂ ਸ਼ਰਾਰਤਾਂ ਨਹੀਂ ਕਰਨੀਆਂ ਚਾਹੀਦੀਆਂ ਜਿਸ ਨਾਲ ਨੁਕਸਾਨ ਹੋ ਸਕਦਾ ਹੋਵੇ। ਅਸੀਂ ਦੇਖ ਕੇ ਹੀ ਨਹੀਂ ਸਗੋਂ ਸੁੰਘ ਕੇ, ਛੂਹ ਕੇ ਜਾਂ ਆਵਾਜ਼ ਸੁਣ ਕੇ ਵੀ ਵਸਤੂਆਂ ਨੂੰ ਪਹਿਚਾਣ ਸਕਦੇ ਹਾਂ। ਬਹੁਤ ਸਾਰੇ ਫੁੱਲ ਬਹਾਰ ਰੁੱਤ ਵਿੱਚ ਹੀ ਖਿੜਦੇ ਹਨ। ਮਨੁੱਖਾਂ ਵਾਂਗ ਜਾਨਵਰ ਵੀ ਭਾਵਨਾਵਾਂ ਅਤੇ ਛੋਹ ਮਹਿਸੂਸ ਕਰਦੇ ਹਨ। ਕਿਸੇ ਵੀ ਜਾਣ ਪਹਿਚਾਣ ਵਾਲੇ ਜਾਂ ਅਣਜਾਣ ਵਿਅਕਤੀ ਦਾ ਵਿਵਹਾਰ ਚੰਗਾ ਨਾ ਲੱਗੇ ਤਾਂ ਵੱਡਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ ਹੈ। ਸਾਨੂੰ ਘੱਟ ਤੋਂ ਘੱਟ ਕੂੜਾ ਪੈਦਾ ਕਰਨਾ ਚਾਹੀਦਾ ਹੈ। ਜੀਵ ਨਾਲ ਹੀ ਅਸੀਂ ਵੱਖ ਵੱਖ ਤਰ੍ਹਾਂ ਦੇ ਸਵਾਦ ਮਹਿਸੂਸ ਕਰ ਸਕਦੇ ਹਾਂ। ਨੰਬਰ 3,
ਖਾਲੀ ਥਾਵਾਂ ਭਰੋ। ਕੂੜਾ, ਪਿਤਾ ਜੀ ਬਹੁਤ ਡੈਸ਼ ਹੋਏ। ਖੁਸ਼, ਐੜਾ, ਕਿਰਨ ਨੂੰ ਮੰਮੀ ਨੇ ਬੁੱਕਲ ਵਿੱਚ ਲੈ ਕੇ ਡੈਸ਼ ਕੀਤਾ। ਪਿਆਰ, ਬਹਾਰ ਦੀ ਰੁੱਤ ਹੋਣ ਕਰਕੇ ਬਹੁਤ ਸਾਰੇ ਡੈਸ਼ ਖਿੜੇ ਹੋਏ ਸਨ। ਫੁੱਲ, ਸੱਸਾ, ਕੁੱਤੇ ਦੀ ਡੈਸ਼ ਕਿੰਨੀ ਮੁਲਾਇਮ ਹੈ। ਜੱਤ, ਹਾਹਾ, ਬੈਂਚ ਤੇ ਇੱਕ ਹੋਰ ਡੈਸ਼ ਵੀ ਬੈਠਾ ਸੀ। ਆਦਮੀ। ਨੰਬਰ 4, ਸਹੀ ਵਾਕਾਂ ਅੱਗੇ ਸਹੀ ਅਤੇ ਗਲਤ ਵਾਕਾਂ ਅੱਗੇ ਗਲਤ ਦਾ ਨਿਸ਼ਾਨ ਲਾਓ। ਕੂੜਾ, ਸਾਰੇ ਫੁੱਲਾਂ ਦੀ ਖੁਸ਼ਬੂ ਇੱਕੋ ਜਿਹੀ ਹੁੰਦੀ ਹੈ। ਗਲਤ, ਐੜਾ, ਕੂੜੇ ਕਰਕਟ ਦਾ ਨਿਪਟਾਰਾ ਹਰ ਰੋਜ਼ ਕੀਤਾ ਜਾਣਾ ਚਾਹੀਦਾ ਹੈ। ਸਹੀ। ਨੰਬਰ 5, ਸਹੀ ਉੱਤਰਾਂ ਅੱਗੇ ਸਹੀ ਦਾ ਨਿਸ਼ਾਨ ਲਾਓ। ਕੂੜਾ, ਕੁੱਤੇ ਦੀ ਜਾਤ ਬਹੁਤ ਸਖਤ ਸੀ, ਮੁਲਾਇਮ ਸੀ, ਵੱਡੀ ਸੀ। ਸਹੀ ਜਵਾਬ ਹੈ ਮੁਲਾਇਮ ਸੀ। ਐੜਾ, ਕਿਸੇ ਦਾ ਛੂਹਣਾ ਠੀਕ ਨਾ ਲੱਗੇ ਤਾਂ ਵੱਡਿਆਂ ਨੂੰ ਦੱਸ ਦੇਣਾ ਚਾਹੀਦਾ ਹੈ, ਵੱਡਿਆਂ ਤੋਂ ਛੁਪਾਉਣਾ ਚਾਹੀਦਾ ਹੈ, ਕੁਝ ਨਹੀਂ ਕਰਨਾ ਚਾਹੀਦਾ। ਸਹੀ ਜਵਾਬ ਹੈ ਵੱਡਿਆਂ ਨੂੰ ਦੱਸ ਦੇਣਾ ਚਾਹੀਦਾ ਹੈ। ਤੀੜੀ, ਬਦਬੂ ਆ ਰਹੀ ਸੀ ਮਿੱਟੀ ਦੇ ਢੇਰ ਵਿੱਚੋਂ, ਫੁੱਲਾਂ ਦੇ ਢੇਰ ਵਿੱਚੋਂ, ਕੂੜੇ ਦੇ ਢੇਰ ਵਿੱਚੋਂ। ਸਹੀ ਜਵਾਬ ਹੈ ਕੂੜੇ ਦੇ ਢੇਰ ਵਿੱਚੋਂ। ਪ੍ਰਸ਼ਨ 6, ਕੋਈ ਦੋ ਬਦਬੂਦਾਰ ਵਸਤੂਆਂ ਦੇ ਨਾਂ ਦੱਸੋ। ਫੈਕਟਰੀ ਵਿੱਚੋਂ ਨਿਕਲੇ ਗੰਦੇ ਪਾਣੀ ਦੀ ਦੁਰਗੰਧ ਅਤੇ ਕੂੜੇ ਦਾ ਢੇਰ। ਪ੍ਰਸ਼ਨ 7, ਕੋਈ 3 ਫੁੱਲਾਂ ਦੇ ਨਾਂ ਲਿਖੋ ਜਿਨ੍ਹਾਂ ਵਿੱਚੋਂ ਖੁਸ਼ਬੂ ਆਉਂਦੀ ਹੈ। ਗੁਲਾਬ, ਗੇਂਦਾ, ਚਮੇਲੀ। 8, ਦਿੱਤੀਆਂ ਤਸਵੀਰਾਂ ਹੇਠਾਂ ਉਹਨਾਂ ਦੇ ਨਾਂ ਲਿਖੋ। ਅੱਖ, ਨੱਕ, ਕੰਨ, ਦੀਪ, ਚਮੜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਕਰੋ। ਧੰਨਵਾਦ।